ਗੱਲ ਕਰਦਾ ਜੀ ਮੇਰੇ ਹਿਸਾਬ ਦੇ ਨਾਲ ਤਾਂ ਭਗਵੰਤ ਮਾਨ ਬਣੂਗਾ ਮੁੱਖ ਮੰਤਰੀ ਸਾਰੇ 10 ਸਾਲ ਦੀ ਸਰਕਾਰ ਦੇ ਵਿੱਚ ਅਬਲੋਵਾਲ ਸਾਹਿਬ ਕਹਿ ਰਹੇ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਕੰਮ ਕੀਤੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਜੇ 12 ਸੀਟਾਂ ਲੈ ਜਾਣ ਬਹੁਤ ਧੰਨਵਾਦ ਆ ਉਹਨਾਂ ਦਾ ਨਹੀਂ ਨਹੀਂ 12 ਕਿ ਉਹ ਤਾਂ ਸਰਕਾਰ ਬਣਾਉਣ ਦੀ ਗੱਲਬਾਤ ਕਰ ਰਹੇ ਨੇ ਸਰ ਉਹ ਵਹਿ ਮੁੱਕੇ ਜੀ ਜੀ ਤੁਸੀਂ ਤੁਸੀਂ ਅਬਲੋਵਾਲ ਸਾਹਿਬ ਦੇ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਅਬਲੋਵਾਲ ਸਾਹਿਬ ਤੁਹਾਡਾ ਸਵਾਲ ਸੁਣ ਰਹੇ ਨੇ ਜੀ ਹਾਂਜੀ ਆਮ ਆਦਮੀ ਦਾ ਜਿਹੜਾ ਸਾਰਾ ਸਬਜ਼ ਬਾਗ ਨੇ ਜੀ ਇਹ ਸਾਰੇ ਪਹਿਲਾਂ ਵੀ ਪਿਛਲੀ ਵਾਰ ਵੀ ਜਿਹੜੀ ਸਰਕਾਰ ਹੈ ਪੰਜਾਬ 'ਚ ਉਹਨਾਂ ਦੀ ਬਣ ਚੁੱਕੀ ਸੀ ਪਿਛਲੀ ਵਾਰ ਵੀ 4 MP ਲੋਕਾਂ ਨੇ ਦਿੱਤੇ ਜਿਹੜੇ ਬਾਹਰਲੇ ਦੇਸ਼ਾਂ ਦੇ ਤੱਕ ਲੋਕਾਂ ਨੇ ਆਮ ਆਦਮੀ ਦੀ ਮਦਦ ਕੀਤੀ ਉਹ 4 ਦੇ ਵਿੱਚੋਂ 3 MP ਨਾਲ ਨਹੀਂ ਰਹੇ 1 MP ਨਾਲ ਆ ਉਹਨਾਂ ਦੇ 3 ਛੱਡ ਕੇ ਚਲੇ ਗਏ ਲੋਕਾਂ ਨੇ ਆਪਣੀ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ ਉਹਨਾਂ ਲਈ ਪੈਸੇ ਲਾਏ ਆਪਣੀਆਂ ਭਾਵਨਾਵਾਂ ਲਾਈਆਂ ਉਹਨਾਂ ਲਈ ਕੰਮ ਕੀਤਾ 21 MLA ਬਣਾਏ ਉਹਦੇ ਵਿੱਚੋਂ 9 ਰਹਿ ਗਏ 11 ਛੱਡ ਕੇ ਚਲੇ ਗਏ ਜਿਹੜੀ ਸਮੁੱਚੀ ਉਹਨਾਂ ਦੀ ਲੀਡਰਸ਼ਿਪ ਸੀ ਚਾਹੇ ਉਹ ਸੁੱਚਾ ਸਿੰਘ ਛੋਟੇਪੁਰ ਦੀ ਗੱਲ ਕਰ ਲਈਏ ਚਾਹੇ ਆਪਾਂ ਗੁਰਪ੍ਰੀਤ ਘੁੱਗੀ ਦੀ ਗੱਲ ਕਰ ਲਈਏ ਚਾਹੇ ਜਿਹੜਾ ਐਡਵੋਕੇਟ ਫੂਲਕਾ ਉਹਦੀ ਗੱਲ ਕਰ ਲਈਏ ਕਿਰਨ ਬੇਦੀ ਦੀ ਗੱਲ ਕਰ ਲਈਏ ਸ਼ਾਂਤੀ ਭੂਸ਼ਣ ਦੀ ਗੱਲ ਕਰ ਲਈਏ ਪ੍ਰਸ਼ਾਦ ਭੂਸ਼ਣ ਦੀ ਗੱਲ ਕਰ ਲਈਏ ਜਿਨ੍ਹਾਂ ਨੇ ਆਮ ਆਦਮੀ ਨੂੰ ਖੜਾ ਕੀਤਾ ਸੀ ਕੁਮਾਰ ਵਿਸ਼ਵਾਸ ਦੀ ਗੱਲ ਕਰ ਲਈਏ ਜਗਿੰਦਰ ਯਾਦਵ ਦੀ ਗੱਲ ਕਰ ਲਈਏ ਇੰਨੀ ਵੱਡੀ ਗਿਣਤੀ ਦੇ ਵਿੱਚ ਇੰਨੇ ਥੋੜੇ ਸਮੇਂ ਦੇ ਵਿੱਚ ਇਹ ਸਾਰੇ ਲੀਡਰ ਪਾਰਟੀ ਦਾ ਚਿਹਰਾ ਦੇਖ ਕੇ ਉਹਨੂੰ ਛੱਡ ਕੇ ਗਏ ਨੇ ਔਰ ਮੈਂ ਸਮਝਦਾ ਜਿਹੜੇ ਅਜੇ ਵੀ ਕਈ ਲੋਕ ਇਸ ਗੱਲ ਦੇ ਭੁਲੇਖੇ ਚ ਨੇ ਹੁਣ 1000 ਰੁਪਇਆ ਉਹ ਹਰ ਇੱਕ ਬੱਚੀ ਨੂੰ ਕਹਿ ਰਹੇ ਨੇ ਵੀ ਅਸੀਂ ਜਿਹੜਾ 15 ਸਾਲ ਤੋਂ ਉੱਪਰ ਵਾਲੀ ਹਰ ਇੱਕ ਬੱਚੀ ਨੂੰ ਦੇਵਾਂਗੇ ਮੈਂ ਮੇਰੇ ਵੀਰ ਨੂੰ ਪੁੱਛਣਾ ਚਾਹੁੰਦਾ ਵੀ ਉਹ ਦਿੱਲੀ ਦੇ ਵਿੱਚ ਕਿਉਂ ਨਹੀਂ ਦੇ ਰਹੇ ਦਿੱਲੀ ਦਾ ਜਿਹੜਾ ਰੈਵਨਿਊ ਹੈ ਉਹ ਬਹੁਤ ਵੱਡਾ ਹੈ ਸਾਰੇ ਦੇਸ਼ ਤੋਂ ਉੱਥੇ ਰੈਵਨਿਊ ਆਉਂਦਾ ਹੈ ਆਮਦਨ ਬਹੁਤ ਹੈ ਪੰਜਾਬ ਤੇ ਦਿੱਲੀ ਦੇ ਮੁਕਾਬਲੇ ਵਿੱਚ ਬਹੁਤ ਵੱਡਾ ਰੈਵਨਿਊ ਚ ਫਰਕ ਹੈ ਉੱਥੇ 1000 ਰੁਪਇਆ ਉਹਨਾਂ ਦੀ ਸਰਕਾਰ ਹੈ ਉਹ ਕਿਉਂ ਨਹੀਂ ਦੇ ਰਹੇ ਦੇਖੋ ਮੇਰੀ ਗੱਲ ਸੁਣੋ ਜੀ ਅੱਜ 70 ਸਾਲ ਹੋ ਗਏ ਸਾਡੇ ਦੇਸ਼ ਆਜ਼ਾਦ ਹੋਏ ਕਾਂਗਰਸ ਵੀ ਬਥੇਰਾ ਗਰੀਬੀ ਦੂਰ ਕਰ ਦਿਆਂਗੇ ਸਾਰੀ ਉਮਰ ਮੈਂ ਇਹੀ ਸੁਣਦਾ ਆਇਆ ਮੇਰਾ ਮਾਂ ਪਿਓ ਇਹੀ ਸੁਣਦਾ ਆਇਆ ਗਰੀਬੀ ਦੂਰ ਕਰ ਦਿਆਂਗੇ ਉਹ ਹੋਈ ਨਹੀਂ ਜੀ ਤੇ ਉਸ ਤੋਂ ਬਾਅਦ ਆ ਗਈ ਅਕਾਲੀ 25 ਸਾਲ ਰਾਜ ਕਰਾਂਗੇ ਅਸੀਂ ਗਰੀਬੀ ਦੂਰ ਕਰ ਦਿਆਂਗੇ ਉਹ ਸਾਨੂੰ ਲੁੱਟ ਕੇ ਚਲੇ ਗਏ ਕਿਸੇ ਨੇ ਕੁਛ ਨਹੀਂ ਕਰਿਆ ਪਰ ਫਿਰ ਵੀ ਪੰਜਾਬ ਦੇ ਵਿੱਚ ਉਹ ਲੋਕਾਂ ਨੂੰ ਦਿੱਲੀ ਵਾਲਿਆਂ ਨੂੰ ਪੰਜਾਬ ਨੇ ਸਾਂਭਿਆ ਪੰਜਾਬ ਨੇ ਮੈਡੀਕਲ ਸਹੂਲਤ ਦਿੱਤੀ ਤੇ ਉੱਥੇ ਦਿੱਲੀ ਦੇ ਵਿੱਚ ਜਿੱਥੇ ਸਾਰਾ ਕੁਛ ਹੈ ਉਹਨਾਂ ਕੋਲ ਜਿਹੜੀ ਚੀਜ਼ ਨੂੰ ਉਹ ਸਾਰੀ ਦੁਨੀਆਂ ਦੇ ਵਿੱਚ ਆਪਣਾ ਦੱਸਦੇ ਨੇ ਵੀ ਸਾਡੇ ਸਭ ਤੋਂ ਵਧੀਆ ਹੈਲਥ ਦੇ ਸਾਡੇ ਕੋਲ ਪ੍ਰਬੰਧ ਹੈ ਤੇ ਉੱਥੇ ਦਿੱਲੀ ਦਾ ਇੰਨਾ ਬੁਰਾ ਹਾਲ ਹੋਇਆ ਅੱਛਾ ਅਬਲੋਵਾਲ ਸਾਹਿਬ ਜੇ ਆਪਾਂ ਹਲਕਾ ਸਮਾਣਾ ਦੀ ਗੱਲ ਕਰੀਏ ਸਪੈਸ਼ਲੀ ਹਲਕਾ ਸਮਾਣਾ ਦੀ ਜਿੱਥੋਂ ਸਰਦਾਰ ਸੁਰਜੀਤ ਸਿੰਘ ਰਖੜਾ ਸਾਹਿਬ ਖੜੇ ਨੇ ਬੜੇ ਹੋਨੈਸਟ ਪਰਸਨ ਨੇ ਔਰ ਸਾਬਕਾ ਕੈਬਨਿਟ ਮੰਤਰੀ ਪੰਜਾਬ ਨੇ ਉੱਥੇ ਦੀ ਕੀ ਪੋਜੀਸ਼ਨ ਹੈ ਕਿੰਨੀ ਕੁ ਪੱਕੀ ਵੋਟ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਹੈ ਔਰ ਕਿੰਨੀਆਂ ਕੁ ਹੋਰ ਵੋਟਾਂ ਨਾਲ ਜੁੜਨ ਦੀ ਸੰਭਾਵਨਾ ਨਜ਼ਰ ਆ ਰਹੀ ਹੈ ਹਲਕਾ ਸਮਾਣਾ ਵਿੱਚ ਦੇਖੋ ਪਿਛਲੀ ਵਾਰ ਜੀ ਜਿਸ ਤਰ੍ਹਾਂ ਦੇ ਲੋਕਾਂ ਨੂੰ ਪੰਜਾਬ ਦਾ ਕੋਈ ਵਿਅਕਤੀ ਅਜਿਹਾ ਨਹੀਂ ਜਿਹੜੀ ਮਾਂ ਜਿਹੜਾ ਬਾਪ ਇਹ ਨਾ ਚਾਹੁੰਦਾ ਹੋਵੇ ਵੀ ਮੇਰਾ ਬੱਚਾ ਨੌਕਰੀ ਲੱਗ ਜਾਵੇ ਕੰਮ ਤੇ ਲੱਗ ਜਾਵੇ ਹਰ ਇੱਕ ਮਾਂ ਪਿਓ ਚਾਹੁੰਦਾ ਹੈ ਪੰਜਾਬ ਦੇ ਲੋਕ ਕਰਜ਼ੇ ਦੇ ਵਿੱਚ ਵੀ ਹਰ ਇੱਕ ਵਿਅਕਤੀ ਤੇ ਕਰਜ਼ਾ ਜੀ ਤੇ ਇਹਨਾਂ ਨੇ ਸਹੁੰ ਖਾ ਕੇ ਪੰਜਾਬ ਦੇ ਲੋਕ ਜਦੋਂ ਕੋਈ ਵਿਅਕਤੀ ਸਹੁੰ ਖਾ ਕੇ ਗੱਲ ਕਰ ਲਵੇ ਤਾਂ ਉਹਦੇ ਤੇ 100% ਯਕੀਨ ਕਰਦੇ ਨੇ ਵੱਡੇ ਤੋਂ ਵੱਡੇ ਜਿਹੜੇ ਕਤਲ ਵੱਡੇ ਤੋਂ ਵੱਡੇ ਕੋਈ ਮਸਲੇ ਹੋਣ ਉਹਨਾਂ ਲਈ ਗੁਰੂ ਘਰ ਜਦੋਂ ਚੜ੍ਹ ਕੇ ਕੋਈ ਗੱਲ ਹੋ ਜਾਂਦੀ ਹੈ ਤਾਂ ਲੋਕ ਉਸ ਨੂੰ ਨਿਬੇੜਾ ਕਰ ਲੈਂਦੇ ਨੇ ਤੇ ਇਹਨਾਂ ਨੇ ਤਖ਼ਤ ਸਾਹਿਬ ਵੱਲ ਤਲਵੰਡੀ ਸਾਬੋਂ ਤਖ਼ਤ ਸਾਹਿਬ ਤੋਂ 10 ਕਿਲੋਮੀਟਰ ਖੜ ਕੇ ਉਹਦੇ ਵੱਲ ਹੱਥ ਕਰਕੇ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਇਹ ਜਿਹੜਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਦਾ 4 ਮਹੀਨੇ ਤੋਂ ਪਹਿਲਾਂ ਤੱਕ ਰਿਹਾ ਜਿਹੜਾ ਮੌਜੂਦਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਾਰੀ ਇਹਨਾਂ ਦੀ ਟੀਮ ਇਹ ਨਾਲ ਸੀ ਜਦੋਂ ਉਹਨਾਂ ਨੇ ਸਹੁੰ ਚੱਕ ਕੇ ਕਿਹਾ ਵੀ ਅਸੀਂ ਸਮੁੱਚੇ ਪੰਜਾਬ ਦੇ ਜਿਹੜੇ ਘਰ ਘਰ ਨੌਕਰੀ ਦੇਵਾਂਗੇ ਸਾਰੇ ਜਿਹੜੇ ਲੋਕਾਂ ਦੇ ਕਰਜ਼ੇ ਨੇ ਚਾਹੇ ਉਹ ਆੜ੍ਹਤੀਆਂ ਦਾ ਕਰਜ਼ਾ ਹੋਵੇ ਚਾਹੇ ਸਹਿਕਾਰੀ ਬੈਂਕਾਂ ਦਾ ਹੋਵੇ ਚਾਹੇ ਪ੍ਰਾਈਵੇਟ ਕਰਜ਼ਾ ਹੋਵੇ ਉਹ ਅਸੀਂ ਮੋੜਾਂਗੇ ਸਾਡੀ ਸਰਕਾਰ ਮੋੜੂਗੀ ਨਾਲ ਉਹਨਾਂ ਨੇ ਕਿਹਾ 3 ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚੋਂ ਅਸੀਂ 3 ਹਫ਼ਤਿਆਂ ਦੇ ਵਿੱਚ ਜਿਹੜਾ ਨਸ਼ਾ ਖਤਮ ਕਰ ਦਿਆਂਗੇ ਲੋਕਾਂ ਨੂੰ ਜਦੋਂ ਇਸ ਤਰ੍ਹਾਂ ਦੇ ਵਾਅਦੇ ਕੀਤੇ ਗਏ ਤਾਂ ਮੈਂ ਸਮਝਦਾ ਉਸ ਸਮੇਂ ਵੀ
ਜਿਹੜੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਦਿੱਤੀ ਬਹੁਤ ਵੱਡੀ ਜਿਗਰੇ ਵਾਲੀ ਗੱਲ ਹੈ। ਅੱਜ ਸਮਾਣੇ ਹਲਕੇ ਵਿੱਚ ਟੱਕਰ ਕਿਸ ਨੂੰ ਦੇ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਤੇ ਬਸਪਾ? ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਉਹਨਾਂ ਦਾ ਗਰਾਫ ਠੀਕ ਹੈ, ਉਹਨਾਂ ਦੇ ਵਰਕਰ ਸਪੋਰਟਰ ਉਹਨਾਂ ਦੇ ਨਾਲ ਨੇ। ਕਾਂਗਰਸ ਪਾਰਟੀ ਰਜਿੰਦਰ ਜੀ ਦੀ ਗੱਲ ਕਰ ਲਈਏ, ਉਹਨਾਂ ਦੇ ਵੋਟਰ ਸਪੋਰਟਰ ਉਹਨਾਂ ਦੇ, ਮੈਂ ਉਹੀ ਪੁੱਛਿਆ ਨਾ ਪੱਕੀ ਵੋਟ ਔਰ ਨਾਲ ਮਿਲਦੀ ਵੋਟ ਕਿੰਨੀ ਕੁ ਲੱਗ ਰਹੀ ਹੈ? ਉਹ ਜੀ ਜੇ ਇੱਕ ਕਾਲਰ ਪਹਿਲਾਂ ਲੈ ਲਈਏ। ਹੈਲੋ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਮੇਰੇ ਵੀਰ ਕਿੱਥੋਂ ਬੋਲਦੇ ਹੋ, ਕੀ ਨਾਮ ਹੈ ਆਪ ਜੀ ਦਾ? ਗੁਰਚਰਨ ਸਿੰਘ ਜੀ, ਧੂਰੀ ਹਲਕੇ ਤੋਂ, ਕਾਂਜਲੀ ਪਿੰਡ ਤੋਂ ਬੋਲਦੇ ਆ ਜੀ। ਜੀ, ਕਾਂਜਲੀ ਪਿੰਡ ਤੋਂ ਗੁਰਚਰਨ ਜੀ, ਬਹੁਤ ਬਹੁਤ ਸਵਾਗਤ ਹੈ। ਔਰ ਕੀ ਲੱਗਦਾ ਕਿ ਇਸ ਵਾਰ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਪਿਕਚਰ ਨਜ਼ਰ ਆ ਰਹੀ ਹੈ? ਸਾਨੂੰ ਤਾਂ ਜੀ ਆਮ ਆਦਮੀ ਦੀ ਆ ਰਹੀ ਹੈ ਕਿ ਧੂਰੀ ਤੋਂ ਛੱਡਾ ਭਗਵੰਤ ਮਾਨ ਜੀ ਨੇਤਾ ਨੇ। ਨਹੀਂ, ਆਮ ਆਦਮੀ ਪਾਰਟੀ ਤੋਂ ਉਮੀਦਾਂ ਕੀ ਕੀ ਨੇ ਸਰ? ਪੰਜਾਬ ਦੇ ਵਿੱਚ ਦਿੱਲੀ ਮਾਡਲ ਦੀ ਗੱਲ ਕਰ ਰਹੇ ਨੇ ਬਾਰ ਬਾਰ। ਉਹ ਦਿੱਲੀ ਦੇ ਵਿੱਚ ਜੋ ਕੁਛ ਕੀਤਾ, ਸਾਨੂੰ ਉਹਦੀ ਉਮੀਦ ਹੈ ਵੀ ਉਹ ਇੱਥੇ ਵੀ ਹੋਊਗਾ। ਨਹੀਂ, ਦਿੱਲੀ ਦੇ ਵਿੱਚ ਇਹੋ ਜਿਹਾ ਕਰਕੇ ਦਿੱਤਾ ਵੀਰ ਜੀ, ਮੈਨੂੰ ਉਹ ਤਾਂ ਦੱਸੋ ਨਾ ਬਾਰ ਬਾਰ, ਮੈਂ ਹਰੇਕ ਤੋਂ ਪੁੱਛਦਾ। ਵਧੀਆ ਬਣਾਤੇ ਜੀ, ਪੜ੍ਹਾਈ ਫ੍ਰੀ ਕਰਤੀ, ਇਲਾਜ ਫ੍ਰੀ ਕਰਤੇ। ਮੈਂ ਇਹ ਮੇਰੇ ਵੀਰ ਨੂੰ, ਮੇਰੇ ਨਾਲ ਗੁਰਚਰਨ ਜੀ, ਸ਼੍ਰੋਮਣੀ ਅਕਾਲੀ ਦਲ ਦੇ ਵਾਈਸ ਪ੍ਰੈਜ਼ੀਡੈਂਟ ਪੰਜਾਬ ਨੇ ਸੁਰਜੀਤ ਸਿੰਘ ਅਬਲੋਵਾਲ ਸਾਹਿਬ, ਉਹ ਤੁਹਾਡੇ ਨਾਲ ਡਾਇਰੈਕਟ ਗੱਲ ਕਰ ਸਕਦੇ ਨੇ। ਮੈਂ ਮੇਰੇ ਭਰਾ ਨੂੰ ਪੁੱਛਣਾ ਚਾਹੁੰਦਾ ਵੀ ਪਿਛਲੀ ਵਾਰ ਵੀ ਆਮ ਆਦਮੀ ਦੀ ਮਦਦ ਲੋਕਾਂ ਨੇ ਆਪਣੀ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ, ਆਪਣੇ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਬਾਹਰਲੇ ਦੇਸ਼ਾਂ ਤੇ ਪੰਜਾਬ ਦੇ ਸਾਰੇ ਲੋਕਾਂ ਨੇ ਆਮ ਆਦਮੀ ਦੀ ਬਹੁਤ ਮਦਦ ਕੀਤੀ ਸੀ। ਉਹਨਾਂ ਦੇ 21 MLA ਬਣੇ, ਉਹਦੇ ਵਿੱਚੋਂ 9 ਰਹਿ ਗਏ, 4 MP ਬਣਾਏ, ਉਹਦੇ ਵਿੱਚੋਂ 1 ਰਹਿ ਗਿਆ। ਅੱਜ ਦਿੱਲੀ ਮਾਡਲ ਦੀ ਗੱਲ ਕਰਦੇ ਨੇ, ਪੰਜਾਬ ਦੇ ਵਿੱਚ ਕਹਿ ਰਹੇ ਨੇ ਭਈ 1,000 ਰੁਪਇਆ ਹਰ ਇੱਕ ਜਿਹੜੀ ਲੜਕੀ ਹੈ ਉਹਨੂੰ 15 ਸਾਲ ਤੋਂ ਉੱਪਰ ਵਾਲੀ ਨੂੰ ਮਿਲੂਗਾ। ਤਾਂ ਮੈਂ ਮੇਰੇ ਵੀਰ ਨੂੰ ਪੁੱਛਦਾ ਵੀ ਦਿੱਲੀ ਵਿੱਚ ਕਿਉਂ ਨੀ 1,000 ਰੁਪਇਆ? ਨਹੀਂ ਨਹੀਂ, ਤੁਸੀਂ ਦਿੱਲੀ ਪਰ ਸੁਖਬੀਰ ਬਾਦਲ ਜੀ ਨੇ 2,000 ਰੁਪਇਆ ਕਰ ਦਿੱਤਾ ਸਰ। ਸੁਖਬੀਰ ਬਾਦਲ ਜੀ ਨੇ 2,000 ਅਨਾਊਂਸ ਕਰ ਦਿੱਤਾ ਇਹਨਾਂ ਨੇ। ਨਹੀਂ, ਮੈਂ ਇਹਨਾਂ ਨੂੰ ਇਹ ਪੁੱਛਦਾ ਵੀ ਦਿੱਲੀ ਦੇ ਵਿੱਚ ਸਰਕਾਰ ਹੈ, ਦਿੱਲੀ ਦੇ ਵਿੱਚ 1,000 ਰੁਪਇਆ ਉਹ ਕਿਉਂ ਨੀ ਦੇ ਰਿਹਾ, ਜਦੋਂ ਕਿ ਦਿੱਲੀ ਦੇ ਵਿੱਚ ਪੈਸੇ ਦੀ, ਕਿਉਂਕਿ ਉਹ ਦੇਸ਼ ਦੀ ਹੱਬ ਹੈ, ਪੈਸੇ ਦੀ ਕਿਸੇ ਤਰ੍ਹਾਂ ਕਮੀ ਨਹੀਂ ਜੀ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਜਿਹੜੇ ਅੱਜ ਵੀ ਵਾਅਦੇ ਕੀਤੇ ਨੇ, ਉਹਨਾਂ ਵਾਅਦਿਆਂ ਨੂੰ ਵੀ ਸਾਰਿਆਂ ਨੂੰ ਪੂਰੇ ਕਰਨਗੇ। ਪਿਛਲੀ ਵਾਰ ਵੀ ਕੋਈ ਲੋਕਾਂ ਨਾਲ ਇਸ ਤਰ੍ਹਾਂ ਦਾ ਵਾਅਦਾ ਕਰਕੇ ਨਹੀਂ ਵੋਟਾਂ ਲਈਆਂ। ਬਿਲਕੁਲ ਬਿਲਕੁਲ ਜੀ, ਬਹੁਤ ਬਹੁਤ ਮਿਹਰਬਾਨੀ ਸਰ ਤੁਸੀਂ। ਪਰ ਸਵਾਲ ਇੱਥੇ ਵੀ ਪੈਦਾ ਹੁੰਦਾ ਨਾ ਅਬਲੋਵਾਲ ਸਾਹਿਬ, ਕਿ ਸਮਾਣੇ ਹਲਕੇ ਦੇ ਵਿੱਚ ਵੋਟਰਾਂ ਦੀ ਕੀ ਲੱਗ ਰਹੀ ਹੈ ਪੋਜੀਸ਼ਨ, ਕਿ ਮਤਲਬ ਇਸ ਵਾਰ ਰੱਖੜਾ ਸਾਹਿਬ ਦੇ ਨਾਲ ਜੁੜ ਰਹੇ? ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਸਮਾਣੇ ਹਲਕੇ ਦੇ ਜਿਹੜੇ ਵੋਟਰ ਨੇ, ਜੇ ਰੱਖੜਾ ਸਾਹਿਬ ਦੀ ਗੱਲ ਕਰੀਏ ਤਾਂ ਕਿਸੇ ਦੇ ਨਾਲ ਵੀ ਉਹਨਾਂ ਦੀ ਟੱਕਰ ਨਹੀਂ ਹੈ। ਅੱਛਾ ਜੀ, ਇਸ ਵੇਰ ਰੱਖੜਾ ਸਾਹਿਬ ਨੇ ਇੰਨੇ ਲੋਕਾਂ ਦੇ ਕੰਮ ਕੀਤੇ ਹੋਏ ਨੇ ਜੀ, ਜਦੋਂ ਪਿਛਲੀ ਵੇਰ ਕਾਂਗਰਸ ਦੀ ਸਰਕਾਰ ਬਣ ਗਈ 3-4 ਮਹੀਨਿਆਂ ਬਾਅਦ ਲੋਕ ਇਹ ਕਹਿਣ ਲੱਗ ਗਏ ਅਸੀਂ ਬਹੁਤ ਵੱਡੀ ਗਲਤੀ ਕੀਤੀ, ਰੱਖੜਾ ਸਾਹਿਬ ਨੇ ਸਾਡੇ ਲਈ ਜੋ ਕੁਛ ਕੀਤਾ, ਜਿਸ ਤਰ੍ਹਾਂ ਦਾ ਰੱਖੜਾ ਸਾਹਿਬ ਵਿਅਕਤੀ ਨੇ ਉਸ ਤਰ੍ਹਾਂ ਦਾ ਕੋਈ ਵਿਅਕਤੀ ਨਹੀਂ ਹੋ ਸਕਦਾ, ਅਸੀਂ ਬਹੁਤ ਵੱਡੀ ਗਲਤੀ ਕਰੀ। ਸਮਾਣੇ ਹਲਕੇ ਦੇ ਲੋਕ ਕਹਿੰਦੇ ਕਿ ਪੁਲ ਦੀ ਸਭ ਤੋਂ ਵੱਡੀ ਸਮੱਸਿਆ ਸੀਗੀ ਪੁਲ ਦੀ। ਨਹੀਂ, ਇੱਕ ਸਮੱਸਿਆ ਨਹੀਂ ਜੀ, ਰੱਖੜਾ ਸਾਹਿਬ ਨੇ ਤਾਂ ਸਮਾਣੇ ਦੀਆਂ ਬਹੁਤ ਇਤਿਹਾਸਕ ਸਮੱਸਿਆ ਹੱਲ ਕਰੀਆਂ। ਆ ਮੈਂ ਗੱਲ ਤੁਹਾਨੂੰ ਇਹ ਵੀ ਗੱਲ ਕਰਨਾ ਚਾਹੁੰਦਾ, ਜੇ ਆਮ ਆਦਮੀ ਦੀ ਗੱਲ ਕਰ ਲਈਏ ਤਾਂ ਪਿਛਲੀ ਵਾਰ ਉੱਥੇ ਜਿਹੜਾ ਉਮੀਦਵਾਰ ਹੋਰ ਸੀ ਉਹ ਕਾਂਗਰਸ ਦੇ ਵਿੱਚ ਚਲਾ ਗਿਆ, ਨਵਾਂ ਉਮੀਦਵਾਰ ਆ ਗਿਆ। ਉਸ ਤੋਂ ਪਹਿਲਾਂ ਜਿਹੜਾ ਕਾਂਗਰਸ ਦਾ ਉਮੀਦਵਾਰ ਹੈ, ਇਸ ਤੋਂ ਪਹਿਲਾਂ ਕਾਂਗਰਸ ਦਾ ਉਮੀਦਵਾਰ ਹੋਰ ਸੀ ਰਾਣਿੰਦਰ ਸੀ ਜੀ, ਉਸ ਤੋਂ ਪਹਿਲਾਂ ਬ੍ਰਹਮਿੰਦਰਾ ਸੀ, ਤੇ ਇਸ ਵੇਰ ਵੀ ਜਿਹੜਾ ਰਜਿੰਦਰ ਸਿੰਘ ਉਮੀਦਵਾਰ ਸੀ ਇਹਦਾ ਬਹੁਤਾ ਰੌਲਾ ਚੱਲਦਾ ਰਿਹਾ ਵੀ ਇਹ ਸਨੌਰ ਚਲਾ ਜਾਣਾ। ਰੱਖੜਾ ਸਾਹਿਬ ਨੇ ਜੋ ਰੱਖੜਾ ਸਾਹਿਬ ਨੇ ਉਹ ਪਾਰਟੀ ਲੈਵਲ ਤੇ ਉਹਨਾਂ ਦੀ ਮਜਬੂਰੀ ਹੋ ਗਈ, ਪਰ ਉਹ ਇੱਥੋਂ ਛੱਡ ਕੇ ਜਾਣਾ ਚਾਹੁੰਦੇ ਸੀ ਕਿਉਂਕਿ ਉਹਨਾਂ ਨੇ 5 ਸਾਲ ਚ ਹਲਕੇ ਸਮਾਣੇ ਦੇ ਵਿੱਚ ਕੋਈ ਵੀ ਅਜਿਹੇ ਕੰਮ ਨਹੀਂ ਕੀਤੇ। ਰਜਿੰਦਰ ਜੀ ਦੀ ਇੰਟਰਵਿਊ ਸੁਣ ਰਿਹਾ ਸੀ ਕਿ 5 ਸਾਲ ਦੀ ਸਰਕਾਰ ਦੇ ਵਿੱਚ ਜੋ ਵਿਕਾਸ ਅਸੀਂ ਲੋਕਾਂ ਨੇ ਕੀਤਾ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤਾ ਹਲਕੇ ਸਮਾਣੇ ਦੇ ਵਿੱਚ। ਰਜਿੰਦਰ ਸਿੰਘ ਇਹ ਦੱਸ ਦੇਣ ਕੋਈ 1 ਵੀ ਗ੍ਰਿਡ ਉਹਨਾਂ ਨੇ ਹਲਕੇ ਸਮਾਣੇ ਦੇ ਵਿੱਚ ਕਿਤੇ ਲਵਾਇਆ ਹੋਵੇ। ਰੱਖੜਾ ਸਾਹਿਬ ਦੇ ਸਮੇਂ 3 ਗ੍ਰਿਡ ਜਿਹੜੇ ਨੇ ਉਹ ਹਲਕੇ ਸਮਾਣੇ ਦੇ ਵਿੱਚ ਲਾਏ ਗਏ। 2 ਖੂਨੀ ਪੁਲ ਸੀ ਜਿਹਦੇ ਵਿੱਚ ਬਹੁਤ ਵੱਡਾ ਨੁਕਸਾਨ ਲੋਕਾਂ ਦਾ ਹੁੰਦਾ ਸੀ, ਦੋਵੇਂ ਪਾਸਿਓਂ ਉੱਚੇ ਸੀ, ਨੇੜੇ ਆ ਕੇ ਨੀਵਾਂ ਹੋ ਜਾਂਦਾ ਸੀ, ਤਾਂ ਉਸ ਕਾਰਨ ਬਹੁਤ ਐਕਸੀਡੈਂਟ ਹਰ ਮਹੀਨੇ ਐਕਸੀਡੈਂਟ ਹੁੰਦਾ ਸੀ। ਉਹ ਦੋਵੇਂ ਪੁਲ ਜਿਹੜੇ ਨੇ ਇੱਕ ਇੱਧਰ ਚੀਕਾ ਰੋਡ ਤੇ ਸੀ ਤੇ ਦੂਸਰਾ ਉੱਧਰ ਬੰਮਣਾ ਰੋਡ ਤੇ ਜਿਹੜੀ ਭਵਾਨੀਗੜ੍ਹ ਨੂੰ ਰੋਡ ਹੈ, ਇਹ ਦੋਵੇਂ ਪੁਲ ਰੱਖੜਾ ਸਾਹਿਬ ਨੇ ਬਣਾਏ। ਔਰ ਖਾਸ ਕਰਕੇ ਸਮਾਣੇ ਦੇ ਵਿੱਚ ਕਰਹਾਲੀ ਸਾਹਿਬ, ਇਸ ਇਲਾਕੇ ਦੀਆਂ ਜਿਹੜੀਆਂ ਬੱਚੀਆਂ ਸੀ ਉਹ ਅੱਗੇ 10ਵੀਂ ਪੜ੍ਹਨ ਤੋਂ ਬਾਅਦ ਅੱਗੇ ਦੂਰ ਕਾਲਜ ਹੋਣ ਕਰਕੇ ਕਿਤੇ ਵੀ ਕਾਲਜ ਦੇ ਵਿੱਚ ਨਹੀਂ ਸੀ ਜਾਂਦੀਆਂ, ਉੱਥੇ ਦੀ ਪੜ੍ਹਾਈ ਉਹਨਾਂ ਦੀ ਖਤਮ ਹੋ ਜਾਂਦੀ ਸੀ, ਬੱਚੀਆਂ
ਅੱਗੇ ਦੇ ਤੋਂ ਰਿਸ਼ਤੇ ਹੁੰਦੇ ਸੀ ਉਹਦੇ ਤੋਂ ਵੀ ਬੱਚਿਆਂ ਨੂੰ ਔਖਾ ਹੁੰਦਾ ਸੀ, ਪ੍ਰੋਬਲਮ ਆਉਂਦੀ ਸੀ, ਤੇ ਰੱਖੜਾ ਸਾਹਿਬ ਨੇ ਇਤਿਹਾਸ ਦੇ ਵਿੱਚ ਪੰਜਾਬ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਅਜਿਹੀ ਗੱਲ ਨਹੀਂ ਹੋਈ ਹੋਊਗੀ ਭਈ ਕੋਈ ਕਾਲਜ ਜਿਹੜਾ ਹੈ 20-25 ਦਿਨਾਂ ਦੇ ਵਿੱਚ ਕਾਲਜ ਸ਼ੁਰੂ ਕਰਵਾ ਦਿੱਤਾ ਜਾਵੇ, ਪ੍ਰਿੰਸੀਪਲ ਲਿਆ ਕੇ ਗੁਰਦੁਆਰਾ ਸਾਹਿਬ ਕਰਹਾਲੀ ਸਾਹਿਬ ਜਿਹੜਾ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਉਹਦੀ ਲੰਗਰ ਹਾਲ ਦੀ ਜਿਹੜੀ ਬਿਲਡਿੰਗ ਹੈ ਉਹਦੇ ਵਿੱਚ ਪਲਾਈ ਲਵਾ ਕੇ ਛੋਟੇ ਛੋਟੇ ਕਮਰੇ ਬਣਾ ਕੇ ਉਹਦੇ ਵਿੱਚ ਪ੍ਰਿੰਸੀਪਲ ਲਿਆ ਕੇ, ਵਾਈਸ ਪ੍ਰਿੰਸੀਪਲ ਸੀ ਇਹ ਕਿਸੇ ਕਾਲਜ ਦੇ ਵਿੱਚ, ਉਹਨੂੰ ਕਿਹਾ ਵੀ ਬੇਟੇ ਆ ਤੈਨੂੰ ਇਸ ਤਰ੍ਹਾਂ ਦਾ ਮੌਕਾ ਦੇ ਰਿਹਾ ਤੈਨੂੰ ਤਰੱਕੀ ਦੇ ਕੇ ਪ੍ਰਿੰਸੀਪਲ ਵੀ ਬਣਾਇਆ ਜਾਊਗਾ, ਪਰ ਇਹ ਇੱਕ ਬੜਾ ਵੱਡਾ ਸੇਵਾ ਵਾਲਾ ਕੰਮ ਹੈ ਵੀ ਇੱਥੇ ਬੱਚਿਆਂ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਜਦੋਂ ਲੋਕਾਂ ਨੂੰ ਕਿਹਾ ਤਾਂ ਪਹਿਲੇ ਸਾਲ ਦੇ ਵਿੱਚ ਹੀ ਉਸ ਸਕੂਲ ਦੀਆਂ ਜਿਹੜੀਆਂ ਕਾਲਜ ਦੀਆਂ ਬੱਚੀਆਂ ਸੀ ਉਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਵੀ ਵੱਖ ਵੱਖ ਤਰੀਕੇ ਦੇ ਨਾਲ। ਅੱਛਾ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਤਾਂ ਤੁਸੀਂ ਕਰ ਰਹੇ ਹੋ, ਅੱਜ ਕੱਲ ਇੱਕ ਟੱਕਰ ਦੇਣ ਵਾਲੀ ਪਾਰਟੀ ਹੋਰ ਆ ਗਈ ਆ ਸੰਯੁਕਤ ਸਮਾਜ ਮੋਰਚਾ, ਉਹਨਾਂ ਦਾ ਤੁਹਾਡੇ ਮੁਤਾਬਕ ਕੀ ਆਧਾਰ ਹੈ? ਸੰਯੁਕਤ ਸਮਾਜ ਮੋਰਚਾ ਜਿਹੜੇ ਵੱਡੀ ਜਿਹੜੀਆਂ ਬਹੁਤ ਇਹਨਾਂ ਦੀਆਂ ਯੂਨੀਅਨਾਂ ਨੇ ਜੀ, ਅਗਰਾਹਾਂ ਦੀ ਯੂਨੀਅਨ ਹੈ, ਜਿਹੜਾ ਡਾਕਟਰ ਦਰਸ਼ਨਪਾਲ ਹੈ ਉਹਨਾਂ ਦੀ ਯੂਨੀਅਨ ਹੈ, ਤੇ ਦੂਜਾ ਲਖੋਵਾਲ ਹੈ ਉਹਨਾਂ ਦੀ ਯੂਨੀਅਨ ਹੈ, 22 ਜਿਹੜੀਆਂ ਜਥੇਬੰਦੀਆਂ ਇਹਨਾਂ ਦੇ ਨਾਲ ਨੇ ਸੰਯੁਕਤ ਸਮਾਜ ਮੋਰਚਾ ਦੇ। ਇਹ 22 ਦੇ ਵਿੱਚੋਂ ਵੀ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਛੱਡ ਗਈਆਂ, ਉਹ ਜਵਾਬ ਦੇ ਗਈਆਂ ਅਸੀਂ ਇਲੈਕਸ਼ਨ ਨਹੀਂ ਲੜਨੀ, ਮੈਂ ਸਮਝਦਾ ਹੁਣ ਉਸ ਤੋਂ ਵੀ ਘੱਟ ਰਹਿ ਗਈਆਂ ਜੀ। ਤੇ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਨੁਕਸਾਨ ਹੋਏਗਾ ਉਸਦਾ, ਕਿ ਸ਼੍ਰੋਮਣੀ ਅਕਾਲੀ ਦਲ ਦੀ ਪੱਕੀ ਵੋਟ ਹੈ? ਨਹੀਂ ਮੈਂ ਨੀ ਸਮਝਦਾ ਜੀ ਸ਼੍ਰੋਮਣੀ ਅਕਾਲੀ ਦਲ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਜੇ ਆਪਾਂ ਗੱਲ ਕਰੀਏ ਹਲਕੇ ਸਮਾਣੇ ਦੇ ਵਿੱਚ ਜਿੰਨਾ ਰੱਖੜਾ ਸਾਹਿਬ ਨੇ ਰੱਖੜਾ ਪਰਿਵਾਰ ਨੇ ਕਿਸਾਨਾਂ ਵਾਸਤੇ ਜਿੰਨੀ ਸੇਵਾ ਕੀਤੀ ਇਸ ਮੋਰਚੇ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਕੋਈ ਇੱਕ ਵੀ ਇਸ ਤਰ੍ਹਾਂ ਦੀ ਮਿਸਾਲ ਨਹੀਂ ਹੋਊਗੀ। 13 ਮਹੀਨੇ ਰੱਖੜਾ ਪਰਿਵਾਰ ਨੇ ਉੱਥੇ ਲੰਗਰ ਲਾ ਕੇ ਰੱਖਿਆ, ਏਡਾ ਵੱਡਾ ਉੱਥੇ ਰਹਿਣ ਦਾ ਪ੍ਰਬੰਧ ਕਰਕੇ ਦਿੱਤਾ, ਉੱਥੇ ਬੋਰ ਕਰਵਾਇਆ, ਉੱਥੇ ਲੈਟਰਿੰਗਾਂ ਦਾ ਪ੍ਰਬੰਧ ਕਰਵਾਇਆ, 13 ਮਹੀਨੇ ਉੱਥੇ ਲੰਗਰ ਚੱਲਦਾ ਰਿਹਾ। ਤੇ ਜਦੋਂ ਮੋਰਚਾ ਖਤਮ ਹੋਇਆ ਉਸ ਤੋਂ ਵੀ 2 ਦਿਨ ਬਾਅਦ ਜਿਹੜੀ ਲੰਗਰ ਦੀ ਉੱਥੋਂ ਸਮਾਪਤੀ ਕਰਕੇ ਲਿਆਏ। ਔਰ ਖਾਸ ਕਰਕੇ ਮੈਂ ਕਹਾਂਗਾ ਵੀ ਸਰਦਾਰ ਸੁਰਜੀਤ ਸਿੰਘ ਰੱਖੜਾ ਸਾਹਿਬ ਦੇ ਜਿਹੜੇ ਵੱਡੇ ਭਰਾ ਨੇ ਸਰਦਾਰ ਦਰਸ਼ਨ ਸਿੰਘ ਧਾਲੀਵਾਲ, ਇਹਨਾਂ ਦੇ ਪਿੱਛੇ ਜਿਹਾ 3-4 ਮਹੀਨੇ ਪਹਿਲਾਂ ਪਰਿਵਾਰ ਦੇ ਵਿੱਚ ਵਿਆਹ ਸੀ, ਕੋਈ ਛੋਟੇ ਤੋਂ ਛੋਟਾ ਸਮਾਗਮ ਦਰਸ਼ਨ ਸਿੰਘ ਧਾਲੀਵਾਲ ਤੋਂ ਬਿਨਾਂ ਨਹੀਂ ਹੋਇਆ। ਪਰ ਇਹ ਕਿਸਾਨਾਂ ਦੇ ਮਦਦ ਕਰਨ ਕਰਕੇ ਕੇਂਦਰ ਸਰਕਾਰ ਨੇ ਉਹਨਾਂ ਨੂੰ ਏਅਰਪੋਰਟ ਦੇ ਉੱਤੇ ਰੋਕਿਆ, 5-6 ਘੰਟੇ ਰੋਕੀ ਰੱਖਿਆ। ਕੀ ਤੁਹਾਡੇ ਮੁਤਾਬਕ ਜਿਹੜੇ ਕਿਸਾਨ ਨੇ ਇਹਨਾਂ ਨੂੰ ਚੋਣ ਲੜਨੀ ਚਾਹੀਦੀ? ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਜੀ, ਮੈਂ ਕਿਸਾਨ ਵੀਰਾਂ ਨੂੰ ਵੀ ਇਹ ਜ਼ਰੂਰ ਗੱਲ ਕਹਿਣਾ ਚਾਹਾਂਗਾ, ਅੱਜ ਤੱਕ ਵੀ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਤੇ ਜਿਹੜੇ ਹੋਰ ਲੋਕ ਨੇ ਜਿਨ੍ਹਾਂ ਨੂੰ ਬਾਹਰੋਂ ਕਿਸਾਨਾਂ ਦੀ ਮਦਦ ਕਰਨ ਲਈ ਪੰਜਾਬ ਦੇ ਵਿੱਚ ਆਉਣ ਤੋਂ ਬੰਦ ਕਰਿਆ ਸੀ, ਅੱਜ ਤੱਕ ਵੀ ਉਹਨਾਂ ਦਾ ਖੋਲਿਆ ਨੀ, ਅਜੇ ਵੀ ਨੀ ਖੋਲਿਆ। ਜਿਹੜੇ ਉੱਥੇ ਪਰਚੇ ਹੋਏ ਨੇ, ਚਾਹੇ ਉਹ ਲਾਲ ਕਿਲੇ ਵਾਲੇ ਪਰਚੇ ਹੋਏ ਨੇ, ਚਾਹੇ ਹੋਰ ਪਰਚੇ ਹੋਏ ਨੇ, ਉਹ ਪਰਚੇ ਵੀ ਅਜੇ ਵਾਪਸ ਨਹੀਂ ਹੋਏ ਜੀ। ਇਹ ਵੀ ਕਿਸਾਨਾਂ ਦੇ ਜਿਹੜੇ ਬਹੁਤ ਅਹਿਮ ਮੁੱਦੇ ਵਿੱਚੇ ਪਏ ਨੇ, ਕਿਉਂਕਿ ਜਿੰਨੇ ਬਾਹਰਲੇ NRI ਸੀ ਜਿਨ੍ਹਾਂ ਨੇ ਆਪਣੀ ਜਿੰਦ ਜਾਨ ਲਾ ਕੇ ਇਹਨਾਂ ਦੀ ਮਦਦ ਕਰਦੇ ਰਹੇ ਨੇ, ਤਾਂ ਅਜੇ ਵੀ ਬੀਜੇਪੀ ਸਰਕਾਰ ਨੇ ਉਹਨਾਂ ਨੂੰ ਆਉਣ ਦੀ ਪੂਰੀ ਇਜਾਜ਼ਤ ਨਹੀਂ ਦਿੱਤੀ, ਉਹ ਪ੍ਰਕਿਰਿਆ ਵਿੱਚ ਹੀ ਚੱਲ ਰਹੀ ਹੈ। ਔਰ ਮੇਰੇ ਨਾਲ ਇੱਕ ਮੈਸੇਜ ਤੇ ਬਲਵਿੰਦਰ ਸਿੰਘ ਜੀ ਮੈਸੇਜ ਆ ਚੁੱਕਾ, ਕਹਿੰਦੇ ਸੋਮਵੀਰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ, ਸੁਰਜੀਤ ਜੀ ਆਪ ਜੀ ਨੂੰ ਵੀ ਸਤਿ ਸ੍ਰੀ ਅਕਾਲ। ਕਹਿੰਦੇ ਜੀ 10 ਸਾਲ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਲੋਕਾਂ ਨੇ ਹੰਢਾਏ ਨੇ, ਔਰ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਉਸ ਸਮੇਂ ਦੀ ਪੋਜੀਸ਼ਨ ਦੇ ਵਿੱਚ ਜਿੰਨੇ ਕੰਮ ਕੀਤੇ ਨੇ ਉਹ ਵੀ ਸਾਰਿਆਂ ਦੇ ਸਾਹਮਣੇ, ਪਰ ਜਦੋਂ ਬਰਗਾੜੀ ਨਸ਼ਿਆਂ ਦੀ ਗੱਲ ਆਉਂਦੀ ਹੈ ਤਾਂ ਸਾਡਾ ਸਿਰ ਝੁਕ ਜਾਂਦਾ। ਜਿਹੜੀ ਇਹਨਾਂ ਦੀ ਬਰਗਾੜੀ ਵਾਲੀ ਗੱਲ ਹੈ ਜੀ ਜੀ, ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਸਿੱਟ ਬਣਾਈ, ਪੰਜਾਬ ਦੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਸੀ ਜੀ, ਉਹ ਇਸ ਗੱਲ ਤੇ ਬਜਿੱਦ ਹੋ ਗਈਆਂ ਵੀ ਇਹ CBI ਨੂੰ ਦੇ ਦੋ, ਵੀ ਕਿਉਂਕਿ ਪੰਜਾਬ ਦੇ ਵਿੱਚ ਪੁਲਿਸ ਨੇ ਇਸ ਦਾ ਇਨਸਾਫ ਨਹੀਂ ਕਰਨਾ, ਲੱਭਣਾ ਨਹੀਂ। ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਮਜਬੂਰੀ ਦੇ ਵਿੱਚ, ਕਿਉਂਕਿ ਜਿਹੜੀ ਉਹ ਸਿੱਟ ਸੀ ਉਹ ਸਿੱਟ ਹੀ ਜਿਹੜੇ ਅੱਜ ਬਰਗਾੜੀ ਦੇ ਮੁਲਜ਼ਮ ਫੜੇ ਹੋਏ ਨੇ, ਇਹ ਸਾਰੇ ਮੁਲਜ਼ਮਾਂ ਚੋਂ ਤਕਰੀਬਨ ਇਹਨਾਂ ਚੋਂ 90% ਨੂੰ ਉਹ ਸਿੱਟ ਨੇ, ਇਹ ਸਾਰੇ ਮੁਲਜ਼ਮ ਉਹ ਪੁਰਾਣੇ ਹੀ ਨੇ ਜਿਨ੍ਹਾਂ ਦੇ ਦੁਬਾਰਾ ਜਿਨ੍ਹਾਂ ਦੇ ਚਲਾਨ ਪੇਸ਼ ਹੋਏ ਨੇ, ਫੜ ਕੇ ਰਿਵਿਊ ਹੋਏ ਨੇ, ਉਹ ਹੀ ਫੜੇ ਸੀ। ਪਰ ਉਹ ਅਕਾਲੀ ਦਲ ਇੱਕ ਧਰਮ ਦੇ ਵਿੱਚੋਂ ਪੰਜਾਬ ਦੀ ਜਿਹੜੀ ਲੋਕਾਂ ਦੇ ਜਿਹੜੇ ਮਨ ਦੀਆਂ ਭਾਵਨਾ ਨੇ, ਅਕਾਲੀ ਦਲ ਤੋਂ ਇਸ ਗੱਲ ਦੀ ਵੱਧ ਆਸ ਰੱਖਦੀਆਂ ਨੇ, ਜਿਹਦੇ ਕਰਕੇ ਲੋਕਾਂ ਦੇ ਮਨ ਨੂੰ ਇਸ ਗੱਲ ਦੀ ਠੇਸ ਲੱਗੀ, ਉਹ ਵੀ 5 ਸਾਲ ਦੇ ਵਿੱਚ। ਮੇਰੇ ਨਾਲ ਕਮਲ ਕਪੂਰ ਜੀ ਜੁੜ ਚੁੱਕੇ ਨੇ, ਕਮਲ ਜੀ ਸਤਿ ਸ੍ਰੀ ਅਕਾਲ ਸਰ। ਇਸ ਸਮੇਂ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਾਈਸ ਪ੍ਰੈਜੀਡੈਂਟ ਪੰਜਾਬ ਸੁਰਜੀਤ ਸਿੰਘ ਅਵਲੋਵਾਲ ਸਾਹਿਬ ਜੁੜੇ ਨੇ।
ਤੁਹਾਡੇ ਇਲਾਕੇ ਦੇ ਵਿੱਚ ਤੁਹਾਡੇ ਹਲਕਿਆਂ ਦੇ ਵਿੱਚ ਕਿਸ ਤਰ੍ਹਾਂ ਦਾ ਆਧਾਰ ਹੈ ਸ਼੍ਰੋਮਣੀ ਅਕਾਲੀ ਦਲ ਬਸਪਾ ਦਾ? जी बिल्कुल, देखो आलोवाल साहब बहुत चंगी तरह समीकरण भी समझते होंगे, और खास करके अगर लुधियाना दी कॉन्स्टिट्यूएंसीज दी गल करिए तां श्रोमणी अकाली दल इत्थे बीजेपी दे गठबंधन करके लुधियाना दे खास करके जिहड़ी शहरी सीटां ने जिहनां दी मैं गल करदा हैगा तां उहदे विचों पंज कॉन्स्टिट्यूएंसीज आउंदियां ने साडे ईस्ट वैसट और सेंट्रल एंड सानेवाल सीट जिहड़ी हैगी है। श्रोमणी अकाली दल दा लगातार 3 बार कब्जा इस सीट तों रिहा हैगा, शरणजीत सिंह ढिल्लों इत्थों जित के आंदे रहे ने। तां हुण इस वार अगर गल करिए तां जिद्दां हुण तुहानूं वी पता कि भाजपा नाल गठबंधन टुट चुका हैगा और बसपा नाल जिहड़ा हुण गठबंधन होया उहदा आधार अगर लुधियाणा दी शहरी सीटां ते कहीए तां आलोवाल साहब भी समझदे होणगे कि उहनां दा बीएसपी दा खास इन्ना आधार हले लुधियाणा दे शहरी सीटां दे अंदर बिल्कुल भी नजर नहीं आंदा। हाँ, इहनां दी जिहड़ी सानेवाल सीट हैगी आ उहदे ते जरूर किते ना किते इहनां दा कब्जा बरकरार हुंदा होया दिखाई दे रिहा, क्योंकि इत्थे कारण इक दो ने, दो फैक्टर काम करनगे इस बार, क्योंकि पिछली बार 17 दे विच सतिंदर बिट्टी नूं इत्थों टिकट दित्ती गई सीगी सानेवाल तो, हालांकि हार गए सीगे लेकिन मार्जिन बहुत घट रहा सीगा, लेकिन इस बार उन्हां दी टिकट जिहड़ी है कट दित्ती गई है। बीबी रजिंदर कौर पठल दे जवाई ने विक्रम बाजवा उन्हां नूं जिहड़ी है टिकट दित्ती गई है और उत्थे बगावती सुर भी जिहड़े ने हुण उठने शुरू हो गए ने। जी जी, बहुत बहुत मेहरबानी कमल जी, तुसीं जानकारी दित्ती है। सर, बीजेपी दे नालों मतलब नाता तोड़न तों बाद ਕੀ ਸ਼੍ਰੋਮਣੀ ਅਕਾਲੀ ਦਲ ਦੀ ਪਾਵਰ ਵਧੀ ਹੈ ਜਾਂ ਕਿਤੇ ਨਾ ਕਿਤੇ ਪ੍ਰਸ਼ਨ ਚਿੰਨ ਲੱਗਾ ਸਰ? ਬੀਜੇਪੀ ਦੇ ਨਾਲੋਂ ਨਾਤਾ ਤੋੜਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਪਾਵਰ ਵਧੀ ਹੈ ਜੀ। ਜੀ ਦੇਖੋ, ਵੱਖ ਵੱਖ ਉਹਦਾ ਮਹਿਸੂਸ ਕੀਤਾ ਸਰ, ਇਹਦਾ ਅੱਡ ਅੱਡ ਤਰ੍ਹਾਂ ਦਾ ਸਿਨੈਰੀਓ ਹੁੰਦਾ ਹੈ। ਜੀ, ਕੁਛ ਏਰੀਏ ਇਸ ਤਰ੍ਹਾਂ ਦੇ ਨੇ ਜਿਹਦੇ ਵਿੱਚ ਬਸਪਾ ਦਾ ਜਿਹੜਾ ਬਿਲਕੁਲ ਘੱਟ ਆਧਾਰ ਹੈ, ਕੁਛ ਏਰੀਏ ਇਸ ਤਰ੍ਹਾਂ ਦੇ ਨੇ ਜਿਹਨਾਂ ਦੇ ਵਿੱਚ ਜਿਵੇਂ ਫਲੌਰ ਹੈ, ਹੋਰ ਉਧਰ ਪਰਲੇ ਪਾਸੇ ਨੇ ਸਾਰੇ ਹੁਸ਼ਿਆਰਪੁਰ ਹੈ, ਇਹਨਾਂ ਦੇ ਵਿੱਚ ਕੁਛ ਏਰੀਆ ਦੇ ਵਿੱਚ ਬਸਪਾ ਦਾ ਵੱਡਾ ਆਧਾਰ ਹੈ। ਮੈਂ ਸਮਝਦਾ ਸਾਡਾ ਹਲਕੇ ਸਮਾਣੇ ਦੇ ਵਿੱਚ ਕਿੰਨੇ ਸਾਲ ਹੋ ਗਏ ਜਦੋਂ ਕਿ ਉਹਨਾਂ ਲੋਕਾਂ ਨੂੰ ਪਤਾ ਵੀ ਸਾਡੀ ਸਰਕਾਰ ਨਹੀਂ ਆਉਣੀ, ਤਾਂ ਵੀ ਬਸਪਾ ਨੂੰ ਜਿਹੜੀ ਹੈ 5-6 ਹਜ਼ਾਰ ਵੋਟ ਜਿਹੜੀ ਹੈ, 6-7 ਹਜ਼ਾਰ ਇਹਨਾਂ ਨੂੰ ਵੋਟ ਪੈ ਜਾਂਦੀ ਰਹੀ ਹੈ। ਸਮਾਣੇ ਹਲਕਾ ਵਿੱਚ ਬਸਪਾ ਦਾ ਕੀ ਆਧਾਰ ਹੈ ਸਰ? ਕਿਉਂਕਿ ਜੇ ਆਪਾਂ ਦੁਆਬੇ ਦੀ ਗੱਲ ਕਰੀਏ ਤਾਂ ਦੁਆਬੇ ਦੇ ਵਿੱਚ ਬਸਪਾ ਬਹੁਜਨ ਸਮਾਜ ਪਾਰਟੀ ਦਾ ਇੱਕ ਗਰਾਫ ਜਿਹੜਾ ਉਹ ਆਪਣੇ ਆਪ 'ਚ ਇੱਕ ਬਹੁਤ ਵਿਸ਼ਾਲ ਗਰਾਫ ਹੈ। ਜੇ ਆਪਾਂ ਮਾਝੇ ਦੀ ਗੱਲ ਕਰੀਏ, ਮਾਲਵੇ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਇਸ ਗਰਾਫ ਦੇ ਵਿੱਚ ਕਮੀ ਆਈ ਹੈ। ਤੁਸੀਂ ਮਾਲਵੇ ਦੇ ਵਿੱਚ ਵਿਚਰ ਰਹੇ ਹੋ, ਸਮਾਣਾ ਹਲਕੇ ਦੇ ਵਿੱਚ ਬਸਪਾ ਦਾ, ਸਮਾਣੇ ਦੇ ਵਿੱਚ ਬਸਪਾ ਜਦੋਂ ਉਹਨਾਂ ਨੂੰ ਸਾਰੀ ਦੁਨੀਆਂ ਨੂੰ ਇਹ ਪਤਾ ਵੀ ਉਹਨਾਂ ਦੀ ਸਰਕਾਰ ਬਣਨੀ ਨਹੀਂ, ਉਸ ਸਮੇਂ ਉਹਨਾਂ ਨੂੰ 6-6 ਹਜ਼ਾਰ ਵੋਟ, 65-65 ਸੌ ਵੋਟ ਪੈਂਦੀ ਰਹੀ ਬਸਪਾ ਨੂੰ। ਜੀ, ਮੈਂ ਤਾਂ ਅੱਜ ਉਹਨਾਂ ਦੀ ਜਿਹੜੀ ਉਹ ਵੋਟ ਹੈ ਉਹ ਘੱਟੋ ਘੱਟ ਤਿਗਣੀ ਚੌਗਣੀ ਦੁੱਗਣੀ ਤਿਗਣੀ ਉਹਨਾਂ ਦੀ ਹੋ ਜਾਣੀ ਹੈ। ਉਹਨਾਂ ਦਾ ਭਾਈਚਾਰਾ ਇੰਨੇ ਜੋਸ਼ ਦੇ ਨਾਲ, ਕਿਉਂਕਿ ਅੱਜ ਉਹ ਸਮਝ ਰਹੇ ਨੇ ਵੀ ਅਸੀਂ, ਸਾਡੀ ਸਰਕਾਰ ਬਣ ਰਹੀ ਹੈ, ਸਾਡਾ ਸਰਕਾਰ ਦੇ ਵਿੱਚ ਹੱਥ ਹੋਊਗਾ, ਤਾਂ ਉਹਨਾਂ ਦੀ ਜਿਹੜੀ ਉਹ ਵੋਟ ਹੈ ਉਹਦੀ ਦੁੱਗਣੀ ਤਿਗਣੀ ਤਾਕਤ ਜਿਹੜੀ ਹੋ ਕੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਰਾ ਰਹੇ ਨੇ। ਸ਼ਿਵ ਸੈਨਾ ਹਿੰਦੁਸਤਾਨ ਦੀ ਵੀ ਰਾਤ ਖਬਰ ਤੁਸੀਂ ਸੁਣੀ ਹੈ ਔਰ ਸੁਖਬੀਰ ਸਿੰਘ ਬਾਦਲ ਜੀ ਕਹਿ ਰਹੇ ਨੇ ਕਿ ਬਣਦੀ ਹੋਈ ਸਰਕਾਰ ਜਦੋਂ ਸਾਡੀ ਬਣੇਗੀ ਤਾਂ ਬਣਦੀ ਹੋਈ ਰਿਸਪੈਕਟ ਇਹਨਾਂ ਨੂੰ ਦਿੱਤੀ ਜਾਵੇਗੀ। ਸਰ, ਸ਼ਿਵ ਸੈਨਾ ਹਿੰਦੁਸਤਾਨ ਦੇ ਕੋਲੋਂ ਕਿੰਨੀਆਂ ਕੁ ਉਮੀਦਾਂ ਨੇ, ਕਿੰਨੀਆਂ ਕੁ ਵੋਟਾਂ ਦੀਆਂ ਉਮੀਦਾਂ ਨੇ ਉਹਨਾਂ ਦੇ ਕੋਲੋਂ ਤੋਂ? ਸ਼ਿਵ ਸੈਨਾ ਹਿੰਦੁਸਤਾਨ ਦਾ ਜੀ, ਚਾਹੇ ਕਿਸੇ ਹਲਕੇ ਦੇ ਵਿੱਚ ਬਹੁਤ ਹੈਲੋ, ਇੱਕ ਕਾਲਰ ਆਪਾਂ ਲੈ ਲਈਏ ਪਹਿਲਾਂ ਸਰ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਭੈਣ ਜੀ, ਕਿੱਥੋਂ ਬੋਲਦੇ ਹੋ, ਕੀ ਨਾਮ ਆਪ ਜੀ ਦਾ? ਕਰਮਜੀਤ ਜੀ, ਬਹੁਤ ਬਹੁਤ ਸਵਾਗਤ ਹੈ ਸਾਈਪ੍ਰਸ ਤੋਂ, ਤੁਸੀਂ ਕਾਲ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਭੈਣ ਜੀ ਪੰਜਾਬ ਦੇ ਹਾਲਾਤਾਂ ਨੂੰ ਮੱਦੇ ਨਜ਼ਰ ਰੱਖਦੇ ਆ? ਜੀ, ਇਹ ਫਿਰ ਤੁਸੀਂ ਇਹ ਨਾ ਫੋਨ ਜਿਹੜਾ ਭਵਿੱਖ ਬਾਣੀ ਵਾਲਾ ਉਹ ਬਹੁਤ ਪੁਰਾਣਾ ਪ੍ਰੋਗਰਾਮ ਹੈ ਔਰ ਇਹ ਇਸ ਸਮੇਂ ਤਾਂ ਰਾਜਨੀਤੀ ਦੀ ਗੱਲਬਾਤ ਚੱਲ ਰਹੀ ਹੈ, ਤੁਸੀਂ ਸਾਈਪ੍ਰਸ ਤੋਂ ਜੁੜੇ ਹੋ, ਥੈਂਕ ਯੂ ਵੈਰੀ ਮੱਚ। ਭਵਿੱਖਬਾਣੀ ਦਾ ਪ੍ਰੋਗਰਾਮ ਕੀਤਾ ਸੀ। ਅੱਛਾ, ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਸ਼ਿਵ ਸੈਨਾ ਹਿੰਦੁਸਤਾਨ ਤੋਂ ਹੁਣ ਕਿੰਨੀ ਕੁ ਤੁਹਾਨੂੰ ਆਸ ਹੈਗੀ? ਇਸ ਤਰ੍ਹਾਂ ਹੈ ਜੀ, ਸ਼ਿਵ ਸੈਨਾ ਹਿੰਦੁਸਤਾਨ ਨੇ ਪੰਜਾਬ ਦੇ ਵਿੱਚ ਇਲੈਕਸ਼ਨ ਜਿਹੜੀ ਹੈ 20 ਫਰਵਰੀ ਨੂੰ ਹੋ ਰਹੀ ਹੈ ਜੀ, ਸ਼ਿਵ ਸੈਨਾ ਹਿੰਦੁਸਤਾਨ ਨੇ ਪੰਜਾਬ ਦੇ ਕੌਣ ਭਾਈਚਾਰਕ ਸਾਂਝ ਬਣਾ ਕੇ ਰੱਖ ਸਕਦਾ ਹੈ ਪੰਜਾਬ ਦੇ ਵਿੱਚ ਸਾਰੇ? ਹੁਣ ਇਹਨਾਂ ਨੂੰ ਵੀ ਕੋਈ ਸੀਟ ਦਊਂਗੇ ਤੁਸੀਂ ਸਰ?
श्रोमणी अकाली दल ने महसूस किया समुचे वर्ग की चाहे हिंदू सिख भाईचारा ओदी एकता जे पंजाब सुरक्षित हथा है तो श्रोमणी अकाली दल बसपा के श्रोमणी अकाली दल के हथा पंजाब सुरक्षित है उन्होंने यह सारिया गलां देख के श्रोमणी अकाली दल अपनी हमायत दी अपनी हमायत दी हाँ। मैं पूछ रहा किन्ना क भरोसा आ अपनी मर्जी पंजाब दे हिता नूं मुख रख के हमायत दिती है किसी भी थां ते जिन्ना भी उन्हां दा कोई किडर होगा तो जदों उन्होंने मर्जी नाल हमायत दिती है तो सुभाविक है वह श्रोमणी अकाली दल दे हक च जिथे बीएसपी का उम्मीदवार उथे बीएसपी दे हक दे विच अपना पूरा जिहड़ा जोर लाउणगे। अच्छा अवलोवाल साहब हुण नामांकन पत्र जिहड़े भरे जा रहे ने और नामजदगियां दा दौर शुरू है बहुत सारे कॉलर भी साडे नाल जुड़दे ने ਉਹ ਇਹੀ ਕਹਿੰਦੇ ਨੇ ਕਿ ਅਸਲ ਵਿੱਚ ਜਦੋਂ ਇਹਨਾਂ ਦੀਆਂ ਪ੍ਰਾਪਰਟੀ ਦਾ ਬਿਊਰਾ ਆਉਂਦਾ ਹੈ ਤਾਂ ਮਤਲਬ ਕਰੋੜਾਂ ਰੁਪਏ ਦੀ ਇਹਨਾਂ ਦੀ ਪ੍ਰਾਪਰਟੀ ਹੈ ਤੇ ਫਿਰ ਗਰੀਬ ਲੋਕਾਂ ਨੂੰ ਕਿਹਦਾ ਟਿੱਚ ਲੋਕ ਸਮਝਦੇ ਨੇ ਸਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜੇ ਕਿਸੇ ਵੀ ਵਿਅਕਤੀ ਦਾ ਪ੍ਰਾਪਰਟੀ ਦਾ ਕੋਈ ਬਿਊਰਾ ਹੈ ਜੀ ਇਹ ਲੋਕਾਂ ਨੂੰ ਦੇਖਣਾ ਬਣਦਾ ਹੈ ਭਾਈ ਪਿਛਲੇ ਪੰਜ ਸਾਲ ਕੀ ਸੀ ਉਸ ਤੋਂ ਪਿਛਲੇ ਪੰਜ ਸਾਲ ਕੀ ਸੀ ਉਸ ਤੋਂ ਪਹਿਲਾਂ ਉਹ ਪਰਿਵਾਰ ਦਾ ਕੀ ਸੀ ਦੇਖੋ ਜਿਹਦਾ ਕਿਸੇ ਦਾ ਬਿਜ਼ਨਸ ਹੈ ਜਿਹਦਾ ਕਿਸੇ ਦਾ ਕਾਰੋਬਾਰ ਹੈ ਹੁਣ ਜੇ ਰੱਖੜਾ ਪਰਿਵਾਰ ਦੀ ਗੱਲ ਕਰ ਲਈ ਆਪਾਂ ਤਾਂ ਰੱਖੜਾ ਪਰਿਵਾਰ ਦੇ ਕੋਲ ਇਹਨਾਂ ਨੇ ਆਪਣੇ ਕੋਲੋਂ ਅੱਜ ਤੋਂ ਜੇ 20 ਸਾਲ ਪਹਿਲਾਂ ਲਾ ਲਈਏ 22 ਸਾਲ ਪਹਿਲਾਂ ਮੇਰੇ ਯਾਦ ਹੈ ਪਹਿਲੀ ਵਾਰ ਜਦੋਂ ਦੇਸ਼ ਦੇ ਵਿੱਚ ਸੁਨਾਮੀ ਆਈ ਸਭ ਤੋਂ ਵੱਡਾ ਦੇਸ਼ ਦੇ ਵਿੱਚ ਜਿਹਨੂੰ ਸਮੁੱਚੇ ਦੇਸ਼ ਦੀ ਸਭ ਤੋਂ ਵੱਡੀ ਆਫਤ हिंदुस्तान ने बाहरले देशां तों मदद मंगी उस दे विच रखड़ा परिवार ने 5 करोड़ रुपया ते अपने को इत्थों 200 बंदा नाल जाके उस समय मेरे याद है जिहड़ा लालू प्रसाद यादव रेल मंत्री सी पूरी दी पूरी एक रेल दित्ती उह रेल दे विच रखड़ा साहब 200 दे करीब बंदे नाल लैके गए नाल वड्डा राशन वड्डियां जिहड़ियां लोकां नूं उत्थे लोड़ां सी और एडी वड्डी गिनती दे विच उत्थे लोकां दीआं मौतां होईआं ਜਿਹੜੀਆਂ ਕਿ ਬਹੁਤ ਵੱਡੀ ਦੇਸ਼ ਤੋਂ ਸਭ ਤੋਂ ਵੱਡੀ ਆਫ਼ਤ ਸੀ। ਅੱਛਾ ਹੁਣ ਇੱਕ ਪਾਸੇ ਰੱਖੜਾ ਪਰਿਵਾਰ ਵਰਗਾ ਇਸ ਤਰ੍ਹਾਂ ਦਾ ਵਿਅਕਤੀ ਹੈ ਜਿਹੜੇ ਆਪਣੇ ਕਾਰੋਬਾਰ ਚੋਂ ਆਪਣੀ ਕਮਾਈ ਦੇ ਵਿੱਚੋਂ ਚਾਹੇ ਅੱਜ ਆਪਾਂ ਇਹਦੀ ਕਿਸਾਨ ਮੋਰਚੇ ਦੀ ਗੱਲ ਕਰ ਲਈਏ ਕਦੇ ਵੀ ਕਿਤੇ ਜਿੱਥੇ ਚਾਹੇ ਜਿਹੜੇ ਕਿਸਾਨ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੇ ਪਰਿਵਾਰਾਂ ਨੂੰ ਜਾ ਕੇ ਆਪਣੇ ਕੋਲੋਂ ਮਾਲੀ ਮਦਦ ਦਿੱਤੀ ਤਾਂ ਇਹ ਸਾਰੀਆਂ ਵੱਖ ਵੱਖ ਤਰੀਕੇ ਨਾਲ ਸੋਚਣ ਵਾਲੀਆਂ ਗੱਲਾਂ ਨੇ ਕਿਹੜੇ ਵਿਅਕਤੀ ਦਾ ਕਿਸ ਤਰ੍ਹਾਂ ਦਾ ਬਿਊਰੋ ਹੈ ਕਿਹੜੇ ਦਾ ਕਿਸ ਤਰ੍ਹਾਂ ਦਾ। ਸੋ ਸੁਰਜੀਤ ਸਿੰਘ ਅਵਲੋਵਾਲ ਸਾਹਿਬ ਮੇਰੇ ਨਾਲ ਜੁੜੇ ਨੇ ਜਾਂਦੇ ਜਾਂਦੇ ਪੁੱਛਦੇ ਆ ਕਿੰਨੀ ਕੁ ਲੀਡ ਇਸ ਵਾਰ ਸਮਾਣੇ ਤੋਂ ਮਿਲਦੀ ਨਜ਼ਰ ਆ ਰਹੀ। ਸਮਾਣੇ ਤੋਂ ਬਹੁਤ ਵੱਡੀ ਲੀਡ ਨਾਲ ਰੱਖੜਾ ਸਾਹਿਬ ਜਿਹੜਾ ਜਿੱਤਣਗੇ ਲੋਕਾਂ ਨੇ ਆਪਣਾ ਮਨ ਬਣਾ ਲਿਆ। ਮੈਂ ਇਹ ਗੱਲ ਕਹਾਂਗਾ ਵੀ ਲੋਕਾਂ ਨੇ ਮਨ ਜਿਹੜਾ ਹੈ ਇਹ ਸਾਲ ਡੇਢ ਸਾਲ ਪਹਿਲਾਂ ਹੀ ਬਣਾ ਲਿਆ ਸੀ। ਉਹਨਾਂ ਨੇ 2-3 ਸਾਲ ਸਰਕਾਰ ਦਾ ਕਿਤੇ ਨਾ ਕਿਤੇ ਚਾਹੇ ਉਹ ਰੱਖੜਾ ਸਾਹਿਬ ਨੂੰ ਹਰਾਉਣ ਤੋਂ ਬਾਅਦ ਲੋਕ ਪਛਤਾਉਂਦੇ ਰਹੇ ਪਰ 2-3 ਸਾਲ ਚ ਉਹਨਾਂ ਨੇ ਦੇਖ ਲਿਆ ਨਵੀਂ ਸਰਕਾਰ ਦਾ ਜਿਹੜਾ ਕੋਈ ਚਾਹ ਹੁੰਦਾ ਜਾਂ ਉਹਨਾਂ ਦੇ ਸਹੁੰ ਚੱਕਣ ਦੇ ਵਾਅਦੇ ਸਾਰਾ ਕੁਛ ਉਹਨਾਂ ਨੇ ਦੇਖ ਲਿਆ। ਲੋਕ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਹੀ ਆ ਕੇ ਆਪ ਰੱਖੜਾ ਸਾਹਿਬ ਨੂੰ ਇਹ ਕਹਿਣ ਲੱਗ ਗਏ ਸੀ ਵੀ ਸਾਡੇ ਤੋਂ ਬਹੁਤ ਵੱਡੀ ਔਰ ਜਿੱਥੇ ਵੀ ਕਿਸੇ ਪਿੰਡ 'ਚ ਜਾਈਏ ਉੱਥੇ ਹਰ ਇੱਕ ਵਿਅਕਤੀ ਇਸ ਗੱਲ ਲਈ ਹੈ ਵੀ ਅਸੀਂ ਰੱਖੜਾ ਸਾਹਿਬ ਦਾ ਜਿਹੜਾ ਕੀਤੇ ਹੋਏ ਕੰਮਾਂ ਦਾ ਜਿਹੜਾ ਮੁਆਵਜ਼ਾ ਹੈ ਐਤਕੀ ਆਪਣੀ ਜਿੰਦ ਜਾਨ ਲਾ ਕੇ ਮੁੜਾਂਗੇ ਔਰ ਮੈਂ ਖਾਸ ਕਰਕੇ ਇਹ ਕਹਾਂਗਾ ਵੀ ਰੱਖੜਾ ਸਾਹਿਬ ਸਮਾਣੇ ਸ਼ਹਿਰ ਦੇ ਵਿੱਚੋਂ ਵੀ ਬੜੀ ਵੱਡੀ ਲੀਡ ਦੇ ਨਾਲ ਜਿੱਤਣਗੇ। ਸੋ ਇਹਨਾਂ ਨੇ ਬਹੁਤ ਵੱਡੀ ਗੱਲ ਕੀਤੀ ਹੈ ਕਿ ਰੱਖੜਾ ਸਾਹਿਬ ਇੱਕ ਬਹੁਤ ਵੱਡੀ ਲੀਡ ਦੇ ਨਾਲ ਜਿੱਤਣਗੇ ਔਰ ਹਰ ਇੱਕ ਉਮੀਦਵਾਰ ਨੂੰ ਇਹਨਾਂ ਦਿਨਾਂ ਵਿੱਚ ਜਿੱਤ ਸ਼ਬਦ ਜਿਹੜਾ ਬਹੁਤ ਅੱਛਾ ਲੱਗਦਾ ਹੈ ਔਰ ਕੰਮ ਉਹੀ ਹੈ ਵੀ ਜਿਨ੍ਹਾਂ ਨੇ ਕੰਮ ਕੀਤੇ ਹੋਣਗੇ ਉਹ ਜਿੱਤ ਜਿਹੜੀ ਹੈ ਉਹਨਾਂ ਦੇ ਪੈਰ ਜ਼ਰੂਰ ਚੁੰਮੇਗੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਵੇਖਣਾ ਹੁਣ ਇਹ ਹੋਏਗਾ ਕਿ ਸਮਾਣੇ ਹਲਕੇ ਦੇ ਲੋਕ ਜਿਹੜੇ ਨੇ ਉਹ ਕਿਸ ਦੇ ਸਿਰ ਤਾਜ ਸਜਾਉਂਦੇ ਨੇ ਜਿੱਤ ਦਾ ਇਹ ਇਹਦੀ ਸਾਰੇ ਭਵਿੱਖ ਦੀ ਕੁੱਖ ਦੇ ਵਿੱਚ ਹੈ। ਲੇਕਿਨ 15-20 ਤੋਂ ਬਾਅਦ ਆਪਾਂ 10 ਮਾਰਚ ਨੂੰ ਗੱਲ ਕਰਾਂਗੇ ਸਵੇਰੇ 7 ਵਜੇ ਸ਼ੁਰੂ ਹੋ ਜਾਣੇ ਰੁਝਾਨ ਆਉਣੇ ਔਰ ਏਵਨ ਪੰਜਾਬੀ ਚੈਨਲ ਵੀ ਆਪ ਨੂੰ ਪਲ ਪਲ ਦੀ ਹਰ ਇੱਕ ਹਲਕੇ ਦੀ ਜਿਹੜੀ ਖਬਰ ਹੈ ਉਹ ਸਭ ਤੋਂ ਪਹਿਲਾਂ ਆਪ ਤੱਕ ਪਹੁੰਚਾਏਗਾ। ਸੋ ਜਾਂਦੇ ਜਾਂਦੇ ਸਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਏਵਨ ਚੈਨਲ ਨੂੰ ਵਧਾਈ ਦੇਣਾ ਚਾਹੁੰਦਾ ਮੈਂ। ਨਾਲ ਮੈਂ ਮਹਿਸੂਸ ਕਰਦਾ ਵੀ ਜਿਹੜੇ ਕੋਈ ਵੀ ਪਾਰਟੀ ਆਪਣਾ ਚੋਣ ਮੈਨੀਫੈਸਟੋ ਬਣਾਉਂਦੀ ਹੈ ਤਾਂ ਭਾਰਤ ਦੇ ਚੋਣ ਕਮਿਸ਼ਨ ਨੂੰ
ਇਹਦੇ ਤੇ ਕਿਸੇ ਨਾ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦਾ ਕੋਈ ਉਹਦਾ ਹੱਲ ਕੱਢਣਾ ਚਾਹੀਦਾ ਵੀ ਜਿਹੜੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਉਹਨੂੰ ਪੂਰਾ ਨਾ ਕਰੇ ਤਾਂ ਉਹਦੇ ਤੇ ਕੋਈ ਕਾਰਵਾਈ ਹੋ ਸਕੇ। ਕਿਹਾ ਸਰਕਾਰ ਬਣੇ ਨਾ ਬਣੇ ਅਸੀਂ ਝੂਠੇ ਵਾਅਦੇ ਨਹੀਂ ਕਰਨੇ। ਇਸ ਵੇਲੇ ਵੀ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਮਹੀਨਾ ਬੈਠ ਕੇ ਇੱਕ ਇੱਕ ਜੋ 13 ਨਕਾਤੀ ਪ੍ਰੋਗਰਾਮ ਹੈ ਲੋਕਾਂ ਨੂੰ ਸਹੂਲਤ ਦੇਣੀ ਹੈ, ਉਹਦਾ ਪੈਸਾ ਕਿੱਥੋਂ ਲਿਆਉਣਾ ਹੈ, ਕਿਵੇਂ ਉਹ ਲੋਕਾਂ ਨੂੰ ਸਹੂਲਤ ਦੇਣੀ ਹੈ, ਕਿਵੇਂ ਸਰਕਾਰ ਚਲਾਉਣੀ ਹੈ, ਇਹ ਸਾਰੀਆਂ ਗੱਲਾਂ ਨੂੰ ਪੂਰਾ ਬੈਠ ਕੇ ਵਿਚਾਰ ਕੇ ਫਿਰ 13 ਨਕਾਤੀ ਜਿਹੜਾ ਲੋਕਾਂ ਦੇ ਹਿੱਤ ਲਈ ਪ੍ਰੋਗਰਾਮ ਬਣਾਇਆ। ਅਤੇ ਮੈਂ ਇਹ ਜ਼ਰੂਰ ਕਹਾਂਗਾ ਵੀ ਇਹਦਾ ਕੋਈ ਜ਼ਰੂਰ ਦੇਸ਼ ਦਾ ਜਿਹੜਾ ਕਮਿਸ਼ਨ ਹੈ ਇਹਦਾ ਹੱਲ ਕੱਢੇ, ਜਿਹਦੇ ਨਾਲ ਜਿਹੜੇ ਕੋਈ ਝੂਠੇ ਵਾਅਦੇ ਲੋਕਾਂ ਨਾਲ ਕਰਦੇ ਨੇ ਉਸ ਤੋਂ ਲੋਕ ਬਚ ਸਕਣ। ਸੋ ਦੋਸਤੋ, ਹਲਕਾ ਸਮਾਣਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੜੇ ਸੱਚੇ ਸੁੱਚੇ ਇਨਸਾਨ ਨੇ, ਬੜੇ ਹੋਨੈਸਟ ਪਰਸਨ ਨੇ, ਸਾਬਕਾ ਕੈਬਨਿਟ ਮੰਤਰੀ ਪੰਜਾਬ ਸੁਰਜੀਤ ਸਿੰਘ ਰੱਖੜਾ ਸਾਹਿਬ ਖੜ੍ਹੇ ਨੇ, ਔਰ ਉਹਨਾਂ ਦਾ ਆਧਾਰ ਜਿਹੜਾ ਹੈ, ਉਹਨਾਂ ਦੀ ਤੁਰੀ ਫੇਰੀ ਜਿਹੜੀ ਹੈ, ਉਹਨਾਂ ਦੇ ਕੀਤੇ ਹੋਏ ਕੰਮ ਪੂਰੇ ਹਲਕੇ ਸਮਾਣੇ ਦੇ ਵਿੱਚ ਜੋ ਨਜ਼ਰ ਆਉਂਦੇ ਨੇ, ਲੇਕਿਨ ਆਉਣ ਵਾਲੇ ਦਿਨਾਂ ਵਿੱਚ ਵੋਟਰ ਕੀ ਕਰਦੇ ਨੇ, ਕਿਸ ਨੂੰ ਕੀ ਕਰਦੇ ਨੇ, ਇਹ ਸਾਰਾ ਹੀ ਅਜੇ ਭਵਿੱਖ ਦੀ ਕੁੱਖ ਵਿੱਚ ਹੈ। ਸੋ ਤੁਹਾਨੂੰ ਇਹ ਸਾਡਾ ਪ੍ਰੋਗਰਾਮ ਕਿਸ ਤਰ੍ਹਾਂ ਲੱਗਾ ਹੈ ਫੀਡਬੈਕ ਜ਼ਰੂਰ ਦੇਣੀ ਹੈ, ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਕਮੈਂਟ ਵੀ ਦਿਓ। ਅੰਤ ਵਿੱਚ ਤੁਸੀਂ ਜੁੜੇ ਰਹੋ ਏਵਨ ਪੰਜਾਬੀ ਟੀਵੀ ਦੇ ਨਾਲ, ਮੈਨੂੰ ਤੇ ਸਾਡੇ ਬਹੁਤ ਹੀ ਰਿਸਪੈਕਟਡ ਗੈਸਟ ਸ਼੍ਰੋਮਣੀ ਅਕਾਲੀ ਦਲ ਦੇ ਵਾਈਸ ਪ੍ਰੈਜੀਡੈਂਟ ਪੰਜਾਬ ਸੁਰਜੀਤ ਸਿੰਘ ਅਬਲੋਵਾਲ ਜੀ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ। ਰਵੀ ਜੀ, ਉਹ ਤੁਸੀਂ ਇੱਥੇ ਬੈਠੇ ਹੋ, ਆਓ ਸੈਰ ਨੂੰ ਚਲੀਏ। ਹੁਣ ਸੈਰ ਨਹੀਂ ਹੁੰਦੀ ਪੂਰੀ ਸਾਹਿਬ, ਹੁਣ ਤਾਂ ਬਸ ਰੌਣਕ ਮੇਲਾ ਹੀ ਵੇਖਣ ਆ ਜਾਂਦਾ। ਨਹੀਂ, ਦੇਖਣ ਨੂੰ ਤਾਂ ਠੀਕ ਠਾਕ ਲੱਗਦੇ ਹੋ, ਆਓ ਚਲੀਏ। ਉਹ ਵੇਖਣ ਨੂੰ ਹੀ ਠੀਕ ਲੱਗਦਾ ਜੀ, ਗੋਡੇ ਸਾਥ ਨਹੀਂ ਦਿੰਦੇ। ਬਸ ਹੁਣ ਤਾਂ ਬੱਚੇ ਇੱਥੇ ਛੱਡ ਜਾਂਦੇ ਨੇ ਸਵੇਰੇ, ਰੌਣਕ ਮੇਲਾ ਦੇਖਦਾ ਰਹਿੰਦਾ, ਸ਼ਾਮੀ ਆ ਕੇ ਲੈ ਜਾਂਦੇ ਨੇ। ਬਸ ਗੋਡੇ 'ਚ ਦਰਦ ਪੈ ਗਿਆ, ਇਹਦਾ ਮਤਲਬ ਤੁਸੀਂ ਫ੍ਰੀ ਲੀਫ ਆਇਲ ਇਸਤੇਮਾਲ ਨਹੀਂ ਕਰਿਆ। ਫ੍ਰੀ ਲੀਫ ਆਇਲ? ਹਾਂ ਜੀ, ਫ੍ਰੀ ਲੀਫ ਆਇਲ। ਓ, ਫ੍ਰੀ ਲੀਫ ਆਇਲ ਬਾਰੇ ਤਾਂ ਮੈਂ ਬਹੁਤ ਹੀ ਸੁਣਿਆ। ਜਦੋਂ ਮੈਂ USA ਸੀ ਆਪਣੀ ਬੇਟੀ ਕੋਲ, ਉਹਨਾਂ ਦੇ ਘਰ ਵੀ ਮੈਂ ਫ੍ਰੀ ਲੀਫ ਆਇਲ ਦੀ ਸ਼ੀਸ਼ੀ ਵੇਖੀ ਹੈ। ਬਿਲਕੁਲ, 125 ਬਿਮਾਰੀਆਂ ਦਾ ਇੱਕੋ ਹੀ ਇਲਾਜ ਹੈ ਫ੍ਰੀ ਲੀਫ ਆਇਲ, ਔਰ ਮੇਰੀ ਸਲਾਹ 'ਤੇ ਅੱਜ ਹੀ ਤੁਸੀਂ ਲੈ ਕੇ ਆਓ ਫ੍ਰੀ ਲੀਫ ਆਇਲ, ਫਿਰ ਦੇਖਿਓ ਕਿਵੇਂ ਆਉਂਦੀ ਹੈ ਤੰਦਰੁਸਤੀ। ਵਾਹ ਪੁਰੀ ਸਾਹਿਬ, ਬੜਾ ਯਾਦ ਕਰਾਇਆ ਤੁਸੀਂ ਮੈਨੂੰ ਫ੍ਰੀ ਲੀਫ ਆਇਲ ਬਾਰੇ, ਅੱਜ ਹੀ ਲਓ। ਤੁਸੀਂ ਇੱਥੇ ਆਓ, ਸੈਰ ਨੂੰ ਚਲੀਏ। ਤੁਸੀਂ ਤਾਂ ਬਿਲਕੁਲ ਫਿੱਟ ਲੱਗ ਰਹੇ ਹੋ, ਇਸ ਦਾ ਮਤਲਬ ਇਹ ਸਾਰਾ ਕਮਾਲ ਫ੍ਰੀ ਲੀਫ ਆਇਲ ਦਾ। ਪੂਰੀ ਸਾਹਿਬ, ਤੁਸੀਂ ਆਪੇ ਮੈਨੂੰ ਸਲਾਹ ਦੇ ਕੇ ਫ੍ਰੀ ਲੀਫ ਆਇਲ ਬਾਰੇ, ਜਿਹੜਾ 125 ਬਿਮਾਰੀਆਂ ਨੂੰ ਠੀਕ ਕਰਦਾ ਹੈ, ਉਹ ਤੁਸੀਂ ਤਾਂ ਸਲਾਹ ਦਿੱਤੀ ਸੀ ਮੈਨੂੰ। ਮੈਂ ਤਾਂ ਸਿਰਫ 15 ਦਿਨ ਇਸਤੇਮਾਲ ਕੀਤਾ ਹੈ। ਆਹ ਦੇਖੋ, ਮੋਢੇ ਵੀ ਓਕੇ, ਗੋਡੇ ਵੀ ਓਕੇ, ਤੁਹਾਡੇ ਸਾਹਮਣੇ ਬਿਲਕੁਲ ਟਨਾ ਟਨ ਆਲਾ। ਵਾਹ, ਉਠੋ, ਆਓ ਆਓ ਚਲੀਏ। ਫ੍ਰੀ ਲੀਫ ਆਇਲ ਦੇ ਇਸਤੇਮਾਲ ਨਾਲ ਅਸੀਂ ਤਾਂ ਦੋਵੇਂ ਹੋ ਗਏ ਹਾਂ ਫਿੱਟ, ਤੇ ਤੁਸੀਂ ਵੀ ਇਸਤੇਮਾਲ ਕਰੋ ਫ੍ਰੀ ਲੀਫ ਆਇਲ, 100% ਆਯੁਰਵੈਦਿਕ।